बहुत सारे लोग तो फैसले थे किंतु परंतु ही कर रहे ने, पर तुसी ये फैसला किवें लिया? मैरिज करवानी है जिहड़ी मेरी मजबूरी बन गई सी, ते मैं कल्ला सीगा, मैनूं प्रॉब्लम भी आई, मेरे सट भी लगी, मैनूं कोई सांभण वाला कोई नहीं, दूसरा जिहड़ा देख रहे तां कर सकदा रात नूं, जिहड़ा मेरे कोल नहीं सीगा। जिहड़ा साथी आ उह उमर दा होणा जरूरी है, उहदी उमर साडे नाल मैच करदी, ते फिर तुसी नहीं इह चीज़ सोची? उमर दा उदों हुंदा है जदों उहदीआं सैक्सुअल प्रॉब्लम की लोड़ होवे, जदों लाइफ पार्टनर की गल है उत्थे उमर दा तकाजा नहीं, एक दूसरे नूं साथ किहड़ा दे सकदा हुंदी है। हुण ना तां मतलब कि बच्चिआं की गल है कोई इहो जी, हुण तां एक जिंदगी दे विच कल्लापन दूर करन लई इह हैगा, है ना। लोक मजाक दा पात्र बणाउंदे ने, तां तुहानूं इह फैसला करन तों पहलां लग्गिआ कि मेरे बारे इह जिहीआं गल्लां होणगीआं? कोई मैनूं जूझ कर जाता फिर भी मेरे समाज के अंदर माड़े अक्स तो जानी सी, जा मन चंचल है इंसान, वो कोई प्रॉब्लम है जो मैं खुद कर जाता सुन्नापन भर के मेरे तो कुछ हो जाता फिर भी तो समाज से जानी सी। किन्ने रिश्ते दस रहे थे कितने लोगों ने तुम्हें कॉन्टैक्ट किया, किन्ने रिश्ते आए थे? तकरीबन मैनू 185 के करीब है जेडे मैनू फोन से कालों से एडजस्टमेंट आईया, गलबात चलती रही, तो कई लोग उन्होंने ऐसी भी सी लड़कियां ज मतलब कि लेडीज जेडे सिर्फ आपका इंजॉय करने लिए फोन कर दिया। बीते दिनों तो सोशल मीडिया से कुछ तस्वीर वायरल हो रही ने, तस्वीर ने भदौड़ तो सबका विधायक निर्मल सिंह निम्मा के विआह दियाँ, वो इस करके कि उन्होंने लिखा जा रहा सोशल मीडिया से कि 70 साल की उम्र विआह कराया। निर्मल सिंह निम्मा साढ़े नाल नहीं गलबात करांगे कि आखिर इस उम्र आके विआह कराने की कोई मजबूरी सी, बहुत सारे लोग उन्होंने मुबारक भी दे रहे हैं, तो बहुत सारे लोग उन्होंने इस गलते किंतु परंतु भी कर रहे हैं, साढ़े नाल नहीं गलबात करेंगे। सत श्रीकाल भाई जी। अच्छा जी जी, तुहाडे विआह दीआं सोशल मीडिया से तस्वीर वायरल हो रही ने, तो बहुत सारे लोग तुहानूं जिहड़े कि मैं मुबारक दे रहे हैं, बहुत सारे लोग तुहाडे इस फैसले से किंतु परंतु भी कर रहे हैं, पर तुसीं इह फैसला किवें लिया की सोच के? गगन जी पहले तो मैं थोड़ा धन्नवाद करदा, तुसीं क्लैरिफिकेशन करन लई आए हो मेरे घर, तो क्योंकि जिहड़ा मतलब कि सोशल मीडिया से जो भी जिसका मन हैगा मैं कर रहे हैं, तो मैं तुहानूं दसना चाहांगा कि भी मैरिज करवानी है जिहड़ी मेरी मजबूरी बन गई सी, क्योंकि मेरिया परिवारक मजबूरियां इन्नी बढ़ गई, तो मैं अपने आप को कल्ला महसूस करता सी। एक मेरा पोलिटिकल कैरियर होने करके मेरे को समाज के लड़कियां भी आउंदियां ने, है ना, तो तरह तरह के लोग आउंदे आ, परिवारक आने जालियां की सेवा पानी भी वक्री है, बाकी अपना जिहड़ा कल्लापन है वह भी सीगा, क्योंकि मैं सिंगर रह गया घर के, इस करके मैनू यह काम करना पे। मेरा 26/7/1958 का जन्म है, एज 63 साल बनती है। जिहड़ा मेरे जीवन साथी ने मेरे नाल मैरिज कराई उहदा 72 का जन्म है, 50 साल बनती है। 12-13 साल का जिहड़ा गैप होंदा, क्योंकि मेरे पहले मिसेस सी जिहड़े वह भी मेरे तो 5 साल वड्डे सीगे, वह सर्विस करदे सी, बीडीओ रिटायर होए सी, शूगर के पेशेंट होने करके अटैक हो के 2021 की 22 जनवरी में वो अचानक मैनू छड्ड गए, तो जिहड़े मेरे बस की गल नहीं सी। उस तो बाद परिवार के अंदर मेरी एक ही बेटी अमैड है, वह अपना जीवन है, तो मैं कल्ला सीगा, मेरे को ना मैं कोई कदे किसी तो रोटी लिया, कदे किसी घर दा, इस सिस्टम च मैं तुरिया फिरदा रहना। घर आके जो मैं महसूस करता मैं कल्लापन, मैनू प्रॉब्लम भी आई, मेरे सट भी लगी, मैंने कोई सांभण वाला कोई नहीं, दूसरा जिहड़ा देख रेख तो कर सकता रात नूं जिहड़ा मेरे को नहीं सीगा, तो मैं महसूस करता सी। फिर मैं अपने रिलेटिव नाल, रिश्तेदार नाल, भरावां नाल, सारे नाल मतलब कि रह की, जिहड़े मेरे पहले लाश सीगे उन्होंने भी जाके कहा भी मैं क्या भी मेरी ये मजबूरी हैगी है, तो भी थोड़ी तो चलो मजबूरी है, तुसी अपने हथी द्वारा यह गल नहीं कर सकोगे, मेरे कहने का मतलब इस भी जे कोई रिश्तेदारी च अगले कोई एडजस्टमेंट वाला हो बंदा कर सकता है भी मेरे रिश्ते बने रहनगे, तो चलो उन्होंने भी मैं उन्होंने ध्यान च लिया, उन्होंने कोई 4 तरीक तो पहले मेरी गल भी हुई, उन्होंने कुछ नहीं कहा, ठीक है, उन्होंने कहना भी की सीगा जिनी उन्होंने सोच वो मुताबिक चुप है। तो उस तो बाद रिलेटिवां ने फिर मैं इतने जिते रहना है, इतने मेरे जिहड़े संसीयर लोग ने जां जिहड़े मेरे साथ ने, मैनूं मान सी उन्हां नाल मैं गल कीती,
ਉਹਨਾਂ ਦੇ ਵਿੱਚ ਉਹਨਾਂ ਨੇ ਮੈਂ ਕਿਹਾ ਵੀ ਮੈਂ ਤੁਹਾਡਾ ਸਹਿਯੋਗ ਲੈਣਾ ਚਾਹੂੰਗਾ ਵੀ ਮੈਂ ਕਰਨਾ ਚਾਹੁੰਦਾ ਵੀ ਠੀਕ ਲੱਗੇ ਤਾਂ ਤੁਹਾਨੂੰ ਉਹਨੇ ਕਿਹਾ ਪੂਰਾ ਸਹਿਯੋਗ ਦਊਂਗੇ ਵਧੀਆ ਫੈਸਲਾ ਕਿਉਂਕਿ ਗੁਆਂਢੀ ਜਦੋਂ ਵਧੀਆ ਹੋਣ ਰਿਸ਼ਤੇਦਾਰ ਚੱਲ ਕੇ ਆਉਂਦੇ ਆ ਅਤੇ ਗੁਆਂਢੀ ਸਭ ਤੋਂ ਨੇੜੇ ਹੁੰਦਾ ਉਹਨਾਂ ਨੇ ਆਪਣੀ ਜਿਹੜੀ ਮੇਰੇ ਯਾਰਾਂ ਦੋਸਤਾਂ ਨੇ ਅਤੇ ਉਹਨਾਂ ਨੇ ਆਪਣੀ ਡਿਊਟੀ ਆ ਜਿਹੜੀ ਬਾਖੂਬੀ ਨਿਭਾਈ ਸਾਡੇ ਇੱਕ ਮਾਤਾ ਜੀ ਨੇ ਇੱਥੇ ਏਡ ਨੇ ਉਹਨਾਂ ਨੇ ਸ਼ਗਨ ਵੀ ਕੀਤਾ ਅਤੇ ਦੂਸਰੇ ਮੇਰੇ ਆਪਣੇ ਮੈਨੂੰ ਅੰਕਲ ਜੀ ਕਹਿੰਦੇ ਨੇ ਲੜਕਾ ਲੜਕੀ ਮੇਰੇ ਫਰੰਟ 'ਤੇ ਰਹਿੰਦੇ ਆ ਉਹਨਾਂ ਨੇ ਵੀ ਮਤਲਬ ਕਿ ਪੂਰੀ ਆਪਣੀ ਜ਼ਿੰਮੇਵਾਰੀ ਨਿਭਾਈ ਹੈ ਸਾਰਾ ਅਸੀਂ ਕਲੋਜ਼ ਜਿਹਾ ਕਰਕੇ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਆਪਣੇ ਸਹੀ ਤਰੀਕੇ ਨਾਲ ਕਿਉਂਕਿ ਮੈਨੂੰ ਇਹ ਲੱਗਦਾ ਕਿ ਵੀ ਜਿਹੜੀ ਕੋਈ ਮੈਰਿਜ ਕੀਤੀ ਹੈ ਜੀਵਨ ਸਾਥੀ ਨੂੰ ਮੇਰੇ ਵੀ ਬੈਨੀਫਿਟ ਜੇ ਕੋਈ ਖੁਦਾ ਨਾ ਖਾਸ ਤਾਂ ਕੋਈ ਗੱਲਬਾਤ ਹੋ ਜਾਵੇ ਤੁਹਾਨੂੰ ਮਿਲਣੇ ਚਾਹੀਦੇ ਆ ਅਤੇ ਉਹ ਮੈਂ ਸਾਰੀਆਂ ਉਹ ਫੈਸਲ ਜਿਹੜੀਆਂ ਉਹ ਪੂਰੀਆਂ ਕੀਤੀਆਂ ਨੇ ਦੂਸਰੀ ਜਿਹੜੀ ਕੋਈ ਪਰਿਵਾਰਕ ਪ੍ਰੋਪਰਟੀ ਦਾ ਚੱਕਰ ਹੁੰਦਾ ਉਹ ਇਹ ਸੀਗਾ ਮੈਂ ਪਹਿਲੇ ਹੀ ਕਿਹਾ ਵੀ ਜਿਹੜੀ ਮੇਰੀ ਬੇਟੀ ਦੇ ਜਾਂ ਮੇਰੇ ਬੱਚਿਆਂ ਦੇ ਪਹਿਲੇ ਹੱਕ ਨੇ ਮੈਂ ਉਹ ਮਾਰਨੇ ਨਹੀਂ ਕਿਉਂਕਿ ਰੱਬ ਨੂੰ ਜਾਣ ਦੇਣੀ ਹੈ ਅਤੇ ਇਹ ਨਾ ਹੋਵੇ ਕਿ ਵੀ ਆਪਾਂ ਵੀ ਕੋਈ ਇਹ ਵੀ ਬਾਅਦ 'ਚ ਕਰਨ ਵਿਆਹ ਕੀ ਕਰਦਾ ਕਰੂੰ ਮੈਂ ਸਾਰੀਆਂ ਗੱਲਾਂ ਧਿਆਨ 'ਚ ਰੱਖ ਕੇ ਕੀਤਾ ਮੈਂ ਲੰਬੇ ਸਮੇਂ ਤੋਂ ਇਹ ਸਭ ਭਦੌੜ ਹਲਕੇ ਦੇ ਵਿੱਚ 35 ਸਾਲ ਤੋਂ ਤਕਰੀਬਨ ਹੈ ਮੇਰਾ ਪੋਲੀਟਿਕਸ ਕਰ ਰਿਹਾ ਅਤੇ ਰੈਗੂਲਰ ਅਪ ਡਾਊਨ ਆਈ ਹੈ ਅਤੇ ਰੈਗੂਲਰ ਰਹਿ ਰਹੇ ਹਾਂ ਅਤੇ ਇਸ ਕਰਕੇ ਆਪਦੇ ਪਰਿਵਾਰਕ ਮਜ਼ਬੂਰੀਆਂ ਨੂੰ ਮੁੱਖ ਰੱਖ ਕੇ ਕੀਤਾ ਮੇਰਾ ਕੋਈ ਸ਼ੌਂਕ ਨਹੀਂ ਸੀ ਨਾ ਤਾਂ ਕੋਈ ਕਿਸੇ ਤਰ੍ਹਾਂ ਦੀ ਇੱਕ ਤਰਫਾ ਹੈ ਕਿ ਹਾਂ ਵੀ ਸਾਡੀ ਕੋਈ ਬੱਚਿਆਂ ਦੀ ਜ਼ਰੂਰਤ ਸੀ ਜਾਂ ਕਿਵੇਂ ਹੈ ਠੀਕ ਹੈ ਉਸ ਦੇ ਉਹ 14 ਸਾਲ ਤੋਂ ਡਾਈਵੋਰਸ ਲੈ ਕੇ ਘਰ ਬੈਠੀ ਸੀ ਉਹਦੀ ਵੀ ਜ਼ਰੂਰਤ ਸੀ ਉਹਦੇ ਕੋਲ ਇੱਕ ਉਹਦੇ ਕੋਲ ਇੱਕ ਬੇਟਾ ਹੈ ਮੈਨੂੰ ਉਹਦਾ ਓਬਜੈਕਸ਼ਨ ਨਹੀਂ ਚਾਹੇ ਉਹ ਕੱਲ੍ਹ ਨੂੰ ਲਿਆਵੇ ਜਦੋਂ ਮਰਜ਼ੀ ਆਉਣ ਮੇਰੀ ਤਾਂ ਆਪਦੀ ਭੁੱਖ ਹੈ ਮੇਰੇ ਬੇਟਾ ਹੈ ਨਹੀਂ ਗਾ ਉਹਦੇ ਹੈ ਤਾਂ ਉਹਦਾ ਹੈ ਉਹਦੀ ਕੁੱਖ ਤੋਂ ਹੈ ਅਤੇ ਮੇਰਾ ਹੈ ਤਾਂ ਮਤਲਬ ਕਿ ਮੈਂ ਉਹਦਾ ਡਿਵੈਲਪਮੈਂਟ ਲਈ ਸਾਰਾ ਉਹ ਕਰੂੰਗਾ ਅਤੇ ਇਹ ਉਹਦੇ 'ਤੇ ਡਿਪੈਂਡ ਕਰਦਾ ਬੱਚੇ 'ਤੇ ਡਿਪੈਂਡ ਕਰਦਾ ਉਹਦੀ ਮਦਰ 'ਤੇ ਰੱਖਦਾ ਅੱਛਾ ਇੱਕ ਇਹ ਮੰਨਿਆ ਜਾਂਦਾ ਕਿ ਸਾਡੇ ਸਮਾਜ 'ਚ ਵਿਆਹ ਦੇ ਲਈ ਜਿਹੜਾ ਸਾਥੀ ਆ ਉਹ ਉਮਰ ਦਾ ਹੋਣਾ ਜ਼ਰੂਰੀ ਆ ਉਹਦੀ ਉਮਰ ਸਾਡੇ ਨਾਲ ਮੈਚ ਕਰਦੀ ਅਤੇ ਫਿਰ ਤੁਸੀਂ ਨਹੀਂ ਇਹ ਚੀਜ਼ ਸੋਚੀ ਅਤੇ ਉਮਰ ਦੀ ਗੱਲ ਇਹ ਹੈ ਵੀ ਉਮਰ ਕੋਈ ਇੰਨਾ ਕੁ ਮੈਂ ਸਮਝਦਾ ਹਾਂ ਉਮਰ ਦਾ ਉਦੋਂ ਹੁੰਦਾ ਜਦੋਂ ਉਹਦੀਆਂ ਸੈਕਸੁਅਲ ਪ੍ਰੋਬਲਮ ਦੀ ਲੋੜ ਹੋਵੇ ਜਦੋਂ ਲਾਈਫ ਪਾਰਟਨਰ ਦੀ ਗੱਲ ਹੈ ਉੱਥੇ ਉਮਰ ਦਾ ਤਕਾਜ਼ਾ ਨਹੀਂ ਇੱਕ ਦੂਸਰੇ ਨੂੰ ਸਾਥ ਕਿਹੜਾ ਦੇ ਸਕਦਾ ਉਹ ਹੁੰਦੀ ਹੈ ਹੁਣ ਨਾ ਤਾਂ ਮਤਲਬ ਕਿ ਬੱਚਿਆਂ ਦੀ ਗੱਲ ਹੈ ਕੋਈ ਇਹੋ ਜਿਹੀ ਹੁਣ ਤਾਂ ਇੱਕ ਜ਼ਿੰਦਗੀ ਦੇ ਵਿੱਚ ਇਕੱਲਾਪਣ ਦੂਰ ਕਰਨ ਲਈ ਇਹ ਹੈਗਾ ਹੈ ਨਾ ਸਮਾਜ ਦੇ ਵਿੱਚ ਵਿਚਰਨ ਦੇ ਲਈ ਹੈ ਤਾਂ ਇਸ ਕਰਕੇ ਮੈਂ ਕੀਤਾ ਠੀਕ ਹੈ ਜੀ ਤੇ ਦੂਜਾ ਇਹ ਵੀ ਆ ਬੇਸ਼ੱਕ ਅਸੀਂ ਕਹਿੰਦੇ ਹਾਂ ਕਿ ਅਸੀਂ ਬਹੁਤ ਐਡਵਾਂਸ ਹਾਂ ਜਾਂ ਹੋਰ ਲੋਕ ਬੜੀਆਂ ਗੱਲਾਂ ਕਰਦੇ ਨੇ ਪਰ ਜਦੋਂ ਅਕਸਰ ਇਹੀ ਜੀ ਗੱਲ ਹੁੰਦੀ ਆ ਨਾ ਸੋਸ਼ਲ ਮੀਡੀਆ ਤੇ ਅਕਸਰ ਦੇਖਦੇ ਆ ਤਾਂ ਲੋਕ ਮਜ਼ਾਕ ਦਾ ਪਾਤਰ ਬਣਾਉਂਦੇ ਨੇ ਤਾਂ ਤੁਹਾਨੂੰ ਇਹ ਫੈਸਲਾ ਕਰਨ ਤੋਂ ਪਹਿਲਾਂ ਲੱਗਿਆ ਕਿ ਮੇਰੇ ਬਾਰੇ ਇਹੋ ਜਿਹੀਆਂ ਗੱਲਾਂ ਹੋਣਗੀਆਂ ਮੈਨੂੰ ਪਤਾ ਹੈ ਸਮਾਜ ਬਹੁਤ ਵੱਡਾ ਹੈ ਸਮਾਜ ਦੇ ਵਿੱਚ ਕਦੇ ਵੀ ਅਸੀਂ ਮੈਂ ਪੋਲੀਟਿਕਸ 'ਚ ਰਹਿਣਾ ਹੈ ਸਮਾਜ ਦੇ ਵਿੱਚ ਪਰਿਵਾਰ ਦੇ ਵਿੱਚ ਜਾਂ ਮਤਲਬ ਕਿ ਆਲੇ ਦੁਆਲੇ ਜਿਹੜਾ ਵੀ ਹੈ ਪੋਲੀਟਿਕਸ ਦੇ ਵਿੱਚ ਵੀ ਚਾਹੇ ਅਸੀਂ ਕਿਸੇ ਪਾਰਟੀ 'ਚ ਵੀ ਕੰਮ ਕਰਦੇ ਹਾਂ ਸਾਰੀ ਪਾਰਟੀ ਸਹਿਮਤ ਨਹੀਂ ਹੁੰਦੀ ਪਰ ਸਾਨੂੰ ਉਹ ਕਰਨਾ ਪੈਂਦਾ ਇਸ ਕਰਕੇ ਸਾਡਾ ਸਮਾਜ ਦੇ ਵਿੱਚ ਵੀ ਸਾਰਾ ਸਮਾਜ ਦੀ ਇੱਕ ਨੇਚਰ ਨਹੀਂ ਹੋ ਸਕਦੀ ਸਭ ਤੋਂ ਪਹਿਲੀ ਗੱਲ ਤਾਂ ਇਹ ਹੁੰਦੀ ਹੈ ਵੀ ਇਹਨਾਂ ਸਾਰੀਆਂ ਕੰਧਾਂ ਨੂੰ ਢਾਹ ਕੇ ਆਪਣਾ ਜਿਹੜਾ ਫੈਸਲਾ ਉਹ ਦ੍ਰਿੜ ਰਹਿਣਾ ਚਾਹੀਦਾ ਤੁਹਾਨੂੰ ਕੀ ਸ਼ੂਟ ਕਰਦਾ ਜੇ ਮੈਂ ਮੰਨ ਲਓ ਵੀ ਇਹ ਨਹੀਂ ਕਰਦਾ ਖੁਦਾ ਨਾ ਖਾਸਤਾ ਪੋਲੀਟੀਕਲ ਬੰਦੇ ਦੇ ਆਲੇ ਦੁਆਲੇ ਘੇਰਾ ਪੈਂਦਾ ਕੋਈ ਮੈਨੂੰ ਜੂਝ ਕਰ ਜਾਂਦਾ ਫਿਰ ਵੀ ਮੇਰੇ ਸਮਾਜ ਦੇ ਅੰਦਰ ਮਾੜੇ ਅਕਸ ਤੋਂ ਜਾਣੀ ਸੀ ਜਾਂ ਮਨ ਚਾਂਚਲ ਹੈ ਇਨਸਾਨ ਉਹਦੀ ਕੋਈ ਪ੍ਰੋਬਲਮ ਹੈ ਜੇ ਮੈਂ ਖੁਦਾ ਖੁਦ ਕਰ ਜਾਂਦਾ ਸੁੰਨਾਪਣ ਭਰ ਕੇ ਮੇਰੇ ਤੋਂ ਕੁਛ ਹੋ ਜਾਂਦਾ ਫਿਰ ਵੀ ਤਾਂ ਸਮਾਜ 'ਚ ਹੀ ਜਾਣੀ ਸੀ ਇਸ ਕਰਕੇ ਵੀ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਮੈਂ ਕੀਤਾ ਦੂਜਾ ਤੁਹਾਨੂੰ ਲੱਗਦਾ ਕਿ ਸਾਡਾ ਸਮਾਜ ਇੰਨਾ ਮੈਚਿਓਰ ਹੋ ਗਿਆ ਕਿਉਂ ਜਿਵੇਂ ਅਕਸਰ ਨਾ ਜਦੋਂ ਵਿਆਹ ਦੀ ਗੱਲ ਚੱਲਦੀ ਹੈ ਤਾਂ ਏਜ ਗੈਪ ਦੀ ਗੱਲ ਹੁੰਦੀ ਹੈ ਤਾਂ 2 ਸਾਲ 4 ਸਾਲ 5 ਸਾਲ ਇੱਥੇ ਤੱਕ ਜਿਵੇਂ ਕਹਿੰਦੇ ਆ ਨਾ ਵੀ ਮੈਚ ਹੋ ਜਾਂਦਾ ਤਾਂ ਤੁਹਾਨੂੰ ਲੱਗਦਾ ਵੀ ਸਾਡਾ ਸਮਾਜ ਇੰਨਾ ਮੈਚਿਓਰ ਹੋ ਗਿਆ ਵੀ ਉਹ ਇਸ ਏਜ ਗੈਪ ਨੂੰ ਪ੍ਰਵਾਨ ਕਰ ਲੂਗਾ ਜਾਂ ਆਉਣ ਵਾਲੇ ਸਮੇਂ 'ਚ ਕਰ ਸਕਦਾ ਦੇਖੋ ਗੱਲ ਇਹ ਹੈ ਵੀ ਜਿਹੜੇ ਜੰਗ ਮਤਲਬ ਕਿ ਬੱਚੇ ਨੇ ਉਹ ਆਪਣੇ ਫੈਸਲੇ ਲੈ ਕੇ ਪੇਰੈਂਟਸ ਨੂੰ ਛੱਡ ਕੇ ਕੁਛ ਕਰ ਲੈਂਦੇ ਸਮਾਜ ਉਹਨਾਂ ਦੇ ਨਾਲ ਵੀ ਨਹੀਂ ਹੁੰਦਾ ਉਹਨਾਂ ਦੇ ਪੇਰੈਂਟਸ ਨਹੀਂ ਹੁੰਦੇ ਉਹ ਵੀ ਚੱਲਦਾ ਇਹੀ ਬਦਲ ਦੂਸਰਾ ਵੀ ਹੋ ਸਕਦਾ ਸੀ ਜੇ ਮੈਂ ਇਹ ਖੁੱਲ੍ਹਾ ਨਾ ਕਰਦਾ ਆਨੰਦ ਕਾਰਜ ਦੀ ਰਸਮ ਨਾ ਕਰਦਾ ਤਾਂ ਮੈਂ ਕੋਰਟ ਦੇ ਥਰੂ ਵੀ ਕਰ ਸਕਦੇ ਸਮਾਜ ਨੂੰ ਪਤਾ ਨਹੀਂ ਲੱਗਦਾ ਫਿਰ ਵੀ ਲੱਗਦਾ ਮੈਂ ਪਬਲਿਕਲੀ ਕੀਤਾ ਹੈ ਇੱਕ ਮੈਸੇਜ ਦਿੱਤਾ ਹੈ ਮਤਲਬ ਕਿ ਆਪਦੇ ਪਹਿਲਾਂ ਕੀਤਾ ਵੀ ਹੈ ਮੈਸੇਜ ਵੀ ਹੈ ਜਦੋਂ ਮੈਨੂੰ ਨਹੀਂ ਕੁਛ ਹੋਇਆ ਤਾਂ ਦੂਸਰੇ ਨੂੰ ਕੀ ਹੋਊਗਾ ਬਹੁਤ ਲੋਕ ਐਸੇ ਬੈਠੇ ਆ ਮੈਨੂੰ ਕਾਫੀ ਦਿਨ ਮਤਲਬ ਕਿ ਕਾਫੀ ਗੱਲਾਂ ਦਾ ਪਤਾ ਹੈ ਲੋਕ ਪੇਰੈਂਟਸ ਨੂੰ ਆਪਦੇ ਨੂੰ ਆਪਦੇ ਘਰ ਤੋਂ ਆਪਣੇ ਇੰਜੋਏ ਕਰਨ ਲਈ ਬੱਚੇ ਆਸ਼ਰਮਾਂ ਦੇ ਵਿੱਚ ਛੱਡੇ ਬਿਰਧ ਆਸ਼ਰਮ 'ਚ ਉਸ ਬਿਰਧ ਆਸ਼ਰਮ ਦੇ ਵਿੱਚ ਵੀ ਜਿਹੜੇ ਕੋਈ ਪੈਨਸ਼ਨਰ ਨੇ ਉਹ ਵੀ ਬੈਠੇ ਹੁੰਦੇ ਉਹ ਵੀ ਉਹ ਜਦੋਂ ਬਾਹਰ ਪਾਰਕਾਂ ਵਗੈਰਾ 'ਚ ਬਹਿੰਦੇ ਕਾਫੀ ਲੋਕਾਂ ਨੇ ਮੇਰੇ ਧਿਆਨ 'ਚ ਆਇਆ ਕਿ ਵੀ ਇਹੋ ਜਿਹੀ ਐਡਜਸਟਮੈਂਟ ਆਪਣੇ ਗੱਲਾਂ ਬਾਤਾਂ ਰਾਹੀਂ ਕੀਤੀ ਆ ਇਕੱਲਾਪਣ ਦੂਰ ਕਰਨ ਲਈ ਵੀ ਅਸੀਂ ਇਕੱਠੇ ਕੋਲ ਨਾ ਰਹਿ ਲਈਏ
ਤੁਹਾਨੂੰ ਵੀ ਛੱਡਤਾ ਤੇ ਮੈਂ ਤਾਂ ਆਪਣੇ ਪਰਿਵਾਰ 'ਚ ਆਪਣੇ ਘਰ 'ਚ ਬੈਠਾ ਤੇ ਕਿਸੇ ਨੂੰ ਇਹਦੇ ਬੈਨੀਫਿਟ ਮਿਲਣਗੇ। ਮੈਂ ਇਕੱਲਾ ਨਹੀਂ, ਖੁੱਲ੍ਹਾ ਬੰਦਾ ਜੋ ਮਰਜ਼ੀ ਤੁਰਿਆ ਫਿਰੇ, ਮੈਨੂੰ ਵੀ ਆਸ ਹੋਊਗੀ ਵੀ ਮੈਨੂੰ ਘਰੇ ਉਡੀਕਦਾ। ਮੈਂ ਚੰਡੀਗੜ੍ਹ ਗਿਆ, ਸ਼ਾਮ ਨੂੰ ਮੈਨੂੰ ਕੋਈ ਉਡੀਕਦਾ ਘਰੇ, ਮੈਂ ਘਰੇ ਮੁੜਾ ਨਹੀਂ, ਪਤਾ ਨਹੀਂ ਮੈਂ ਉੱਥੇ ਪੈ ਜਾਂ ਤੇ ਉਹਨੂੰ ਵੀ ਹੋਊਗਾ ਵੀ ਕਦੋਂ ਮੁੜਨਗੇ। ਇਹ ਸਾਰੀਆਂ ਜਿਹੜੀਆਂ ਮਤਲਬ ਕਿ ਭਾਵਨਾ ਇੱਕ ਦੂਸਰੇ ਨਾਲ ਜੁੜੀਆਂ ਰਹਿੰਦੀਆਂ। ਦੂਜਾ ਅਕਸਰ ਜਦੋਂ ਇਸ ਤਰ੍ਹਾਂ ਇਸ ਏਜ ਡਿਫਰੈਂਸ ਦੇ ਨਾਲ ਵਿਆਹ ਹੁੰਦਾ, ਪਹਿਲਾਂ ਵੀ ਬੜੇ ਦੇਖੇ ਹਨਾ ਕਿ ਕੁੜੀ ਦੀ ਉਮਰ ਬਹੁਤ ਛੋਟੀ ਹੁੰਦੀ ਹੈ ਤੇ ਲੜਕੇ ਦੀ ਉਮਰ ਬਹੁਤ ਜ਼ਿਆਦਾ ਵੱਡੀ ਹੁੰਦੀ ਹੈ, ਅਕਸਰ ਇੱਦਾਂ ਦਾ। ਪਰ ਇਹਨਾਂ ਕੇਸਿਸ ਦੇ ਵਿੱਚ ਅਕਸਰ ਇਹ ਦੇਖਿਆ ਗਿਆ ਕਿ ਕੁੜੀ ਦੀ ਕੋਈ ਨਾ ਕੋਈ ਮਜਬੂਰੀ ਹੁੰਦੀ ਹੈ, ਕਈ ਵਾਰ ਸ਼ੌਕ ਨਹੀਂ ਹੁੰਦਾ, ਕੁੜੀਆਂ ਦੀਆਂ ਮਜਬੂਰੀਆਂ ਹੁੰਦੀਆਂ ਨੇ, ਤਾਂ ਇੱਥੇ ਵੀ ਕੀ ਉਹਨਾਂ ਦੀ ਕੋਈ ਮਜਬੂਰੀ ਕਰਕੇ ਤਾਂ ਨਹੀਂ, ਉਹਨਾਂ ਤੁਹਾਡੇ ਜਿਹੜੇ ਮਿਸਿਸ ਨੇ ਉਹਨਾਂ ਨੇ ਅਸੈਪਟ ਕੀਤਾ ਇਸ ਵਿਆਹ? ਮਜਬੂਰੀ ਉਹਨਾਂ ਦੀ ਕੋਈ ਨਹੀਂ ਸੀ, ਜਿਹੜੇ ਸਾਡੇ ਵਿਚੋਲੇ ਉਹ ਬੜੇ ਜ਼ਿੰਮੇਵਾਰ ਹੈ, ਮੈਰਿਜ ਪਹਿਲ ਮੈਰਿਜ ਬਿਊਰੋ ਦਾ ਕੰਮ ਕਰਦੇ, ਰਜਿਸਟਰ ਨੇ ਉਹ, ਮੇਰੇ ਰਿਲੇਟਿਵ ਵੀ ਨੇ, ਸਰਪੰਚ ਨੇ ਸਮਾਧ ਪਿੰਡ ਦੇ ਸਰਦਾਰ ਗੁਰਚਰਨ ਸਿੰਘ ਚੰਨਾ, ਅਤੇ ਉਹਨਾਂ ਨੂੰ ਉਸ ਲੜਕੀ 4 ਸਾਲ ਤੋਂ ਕਹਿ ਰਹੀ ਸੀਗੀ ਜਿਹੜੀ ਵੀ ਮਤਲਬ ਕਿ ਮੈਨੂੰ ਕੋਈ ਜੀਵਨ ਸਾਥੀ ਚਾਹੀਦਾ ਹੈ, ਅਤੇ ਉਹਨਾਂ ਨੇ ਵਿੱਚ ਕਿਉਂਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਮਰਦ ਨਹੀਂ ਸੀ, ਕਿਉਂਕਿ ਨਾ ਤਾਂ ਉਹਦੇ ਫਾਦਰ ਨੇ, ਨਾ ਉਹਦੀ ਮਦਰ ਹੈ, ਨਾ ਉਹਦਾ ਕੋਈ ਬ੍ਰਦਰ ਹੈ, ਉਹ 5 ਭੈਣਾਂ ਸੀ, 5 ਭੈਣਾਂ ਦੇ ਵਿੱਚ ਉਹ ਆਪਾਂ ਆਪਣੇ ਘਰ ਸੈੱਟ ਸੀ, ਉਹ 14 ਸਾਲ ਤੋਂ ਡਾਇਵੋਰਸ ਲੈ ਕੇ ਆਪਣੇ ਬੱਚਿਆਂ ਨੂੰ ਲੈ ਕੇ ਭਾਲ ਰਹੀ ਸੀ, ਅਤੇ ਇਸ ਕਰਕੇ ਉਹਦੀ ਵੀ ਜ਼ਰੂਰਤ ਸੀ। ਉਹਨਾਂ ਨੇ ਦੱਸਿਆ, ਉਹਨਾਂ ਨੇ ਮੇਲ ਮਿਲਾਇਆ, ਸਰ ਸੀ ਦੋਨਾਂ ਨੇ, ਅਸੀਂ ਦੋਨਾਂ ਨੇ ਆਪਸ ਦੇ ਵਿੱਚ ਜਿਹੜੀ ਹੈ ਬਹਿ ਕੇ ਉਹਨਾਂ ਨੇ ਗੱਲਬਾਤ ਕਰਾਈ, ਉਹਨਾਂ ਨੇ ਮੈਨੂੰ ਕਿਹਾ ਵੀ ਮੈਨੂੰ ਫਿੱਟ ਹੈ, ਮੈਂ ਵੀ ਕਿਹਾ ਫਿੱਟ ਹੈ, ਠੀਕ ਹੈ ਨਾ, ਅਤੇ ਬਾਕੀ ਸਮਾਂ ਆਉਣ ਵਾਲਾ ਕੀ ਹੋਊਗਾ ਉਹ ਤਾਂ ਬਾਅਦ ਦੀ ਗੱਲ ਹੈ, ਅੱਜ ਦੇ ਮੁਤਾਬਕ ਅਸੀਂ ਠੀਕ ਸੀ। ਪਰ ਤੁਸੀਂ ਹੁਣ ਦੱਸਿਆ ਅਰੇਂਜ ਮੈਰਿਜ, ਕਿਉਂਕਿ ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਤੁਹਾਡੀ ਹੈ ਨਾ ਚਰਚਾ ਹੋ ਰਹੀ ਸੀ, ਉੱਥੇ ਇਹ ਹੋ ਸਕਦਾ, ਉੱਥੇ ਇਹ ਲੱਗ ਰਿਹਾ ਸੀਗਾ ਵੀ ਸ਼ਾਇਦ ਕਿਤੇ ਲਵ ਮੈਰਿਜ ਹੋਏਗੀ? ਨਹੀਂ ਨਹੀਂ, ਲਵ ਮੈਰਿਜ ਨਹੀਂ ਸੀਗਾ, ਮਤਲਬ ਕਿ ਸਿਰਫ ਐਡਜਸਟਮੈਂਟ ਹੋਈ ਹੈ ਤੇ ਕੀਤੀ ਗਈ ਹੈ, ਸਾਰੇ ਮੈਨੂੰ ਸਹਿਯੋਗ ਮਿਲਿਆ ਪੂਰਾ, ਤੇ ਮੈਨੂੰ ਕੋਈ ਨੈਗੇਟਿਵ ਪੁਆਇੰਟ ਨਹੀਂ ਮਿਲਿਆ ਕਿਸੇ ਪਾਸੋਂ ਵੀ, ਸਾਰਿਆਂ ਨੇ ਇਹਦੀ ਸਲਾਹਨਾ ਵੀ ਜ਼ਰੂਰਤ ਸੀ, ਤੁਸੀਂ ਆਪਦੀ ਜ਼ਰੂਰਤ ਮੁਤਾਬਕ ਕੀਤਾ, ਵਧੀਆ ਫੈਸਲਾ। ਜਿਸ ਤਰ੍ਹਾਂ ਤੁਸੀਂ ਦੱਸਿਆ ਤੁਹਾਡੇ ਬੱਚਿਆਂ ਦੇ ਵੀ ਅੱਗੇ ਬੱਚੇ ਨੇ, ਤਾਂ ਫਿਰ ਤੁਹਾਡੀ ਬੇਟੀ ਨੇ ਜਾਂ ਅੱਗੇ ਉਹਨਾਂ ਦੇ ਬੱਚਿਆਂ ਨੇ ਇਸ ਫੈਸਲੇ ਤੇ ਕੋਈ ਮਾੜਾ ਮੋਟਾ ਉਹਨਾਂ ਦੇ ਮਨ ਚ ਆਇਆ ਹੋਵੇ ਜਾਂ ਤੁਹਾਨੂੰ ਕੋਸ਼ਿਸ਼ ਕੀਤੀ ਹੋਵੇ ਕਿਸੇ ਸਮਝਾਉਣ ਦੀ? ਮੇਰੀ ਨਾ ਕਾਫੀ ਸਮੇਂ ਤੋਂ ਮਤਲਬ ਕਿ 4 ਕੁ ਮਹੀਨੇ ਮੇਰੀ ਮਿਸਿਜ਼ ਤੋਂ ਬਾਅਦ ਮੇਰੇ ਕੋਲ ਰਹੇ ਆ, ਉਹਨਾਂ ਦੇ ਆਪਣੇ ਪਰਿਵਾਰ ਚ ਵੀ ਕੋਈ ਥੋੜੀ ਬਹੁਤ ਪ੍ਰੋਬਲਮ ਹੈਗੀ ਹੈ, ਤੇ ਉਹ ਆਪਦੇ ਰਹਿੰਦੇ ਆ, ਸਰਵਿਸ ਕਰਦੇ ਆ, ਆਪਦੇ ਥਾਂ ਤੇ ਸੈੱਟ ਨੇ, ਤੇ ਮੇਰਾ ਉਹਨਾਂ ਨਾਲ ਇਹ ਨਹੀਂ, ਪਰ ਸਿਰਫ ਇਹੀ ਹੈ ਕਿ ਮੈਂ ਇਕੱਲਾ ਰਹਿਣਾ, ਇਕੱਲਾ ਰਹਿਣ ਕਰਕੇ ਜਿਹੜੇ ਉਹਨਾਂ ਦੇ ਹੱਕ ਬਹਾਲ ਨੇ ਤੇ ਉਹ ਮੈਂ ਪਹਿਲੇ ਗੱਲ ਕੀਤੀ ਹੈ, ਕਿਉਂਕਿ ਮੈਂ ਵੀ ਪਰਮਾਤਮਾ ਨੂੰ ਜਾਣ ਦੇਣੀ ਹੈ, ਰਹਿਣਾ ਨਹੀਂ ਇੱਥੇ, ਮੈਂ ਨਹੀਂ ਚਾਹੁੰਦਾ ਕਿ ਵੀ ਆਪਦੇ ਜਾਣ ਤੋਂ ਬਾਅਦ ਸਮਾਜ ਮੈਨੂੰ ਇਹ ਕਿ ਵੀ ਇਹ ਕੀਤਾ, ਕਿਉਂਕਿ ਜੇ ਕਿਸੇ ਹੋਰ ਨੂੰ ਵੀ ਦਿੰਦਾ ਤਾਂ ਉਹਨਾਂ ਤੋਂ ਬਾਹਲਾ ਵਧੀਆ ਨਹੀਂ ਹੋਊਗਾ, ਤੇ ਪਰਿਵਾਰਕ ਜਿਹੜੇ ਕੋਈ ਕਿਸੇ ਤਰ੍ਹਾਂ ਦੇ ਹੋ ਜਾਂਦੇ ਆ, ਇਹ ਨਹੀਂ ਪਤਾ ਕੱਲ ਨੂੰ ਮੈਨੂੰ ਝੁਕਣਾ ਪਵੇ ਜਾਂ ਉਹਨੂੰ ਝੁਕਣਾ ਪਵੇ, ਐਡਜਸਟਮੈਂਟ ਹੋ ਜਾਂਦੇ, ਪਰਮਾਨੈਂਟ ਨਹੀਂ ਹੁੰਦੀ ਕੋਈ ਵੀ, ਖੂਨ ਦੇ ਰਿਸ਼ਤੇ ਆ। ਅੱਛਾ, ਤੁਸੀਂ ਦੱਸ ਰਹੇ ਸੀ ਕਿ ਇਸ ਵਿਆਹ ਤੋਂ ਪਹਿਲਾਂ, ਤੁਹਾਡੀ ਮਿਸਿਜ ਦੇ ਜਾਣ ਤੋਂ ਬਾਅਦ ਤੇ ਤੁਹਾਡੇ ਹੁਣ ਵਾਲੇ ਵਿਆਹ ਤੋਂ ਪਹਿਲਾਂ, ਤੇ ਕਿੰਨੇ ਰਿਸ਼ਤੇ ਤੁਸੀਂ ਦੱਸ ਰਹੇ ਸੀ, ਕਿੰਨੇ ਲੋਕਾਂ ਨੇ ਤੁਹਾਨੂੰ ਕੰਟੈਕਟ ਕੀਤਾ, ਕਿੰਨੇ ਰਿਸ਼ਤੇ ਆਏ ਸੀ? ਮੈਂ ਇਹ ਜਿਹੜਾ ਪੇਪਰ ਦੇ ਵਿੱਚ ਐਡਵਰਟਾਈਜ਼ਮੈਂਟ ਦਿੱਤੀ, ਮੈਂ ਕਿਹਾ ਵੀ ਮੈਂ VIP ਸਟੇਟਸ ਰੱਖਦਾ, 63 ਸਾਲ ਦੀ ਉਮਰ ਹੈ ਮੇਰੀ, ਅਤੇ ਮੇਰੀ ਪੈਨਸ਼ਨ ਹੈ ਠੀਕ ਹੈ ਕਿ ਨਹੀਂ, ਅਤੇ ਪੈਨਸ਼ਨ ਇਨਕਮ ਇੰਨੀ ਆ, ਅਤੇ ਉਹ ਮੈਂ ਐਡਵਰਟਾਈਜ਼ਮੈਂਟ ਕੀ, ਉਸ ਤੋਂ ਬਾਅਦ ਤਕਰੀਬਨ ਮੈਨੂੰ 185 ਕੁ ਦੇ ਕਰੀਬ ਹੈ ਜਿਹੜੇ ਮੈਨੂੰ ਫੋਨ 'ਤੇ ਕਾਲਾਂ 'ਤੇ ਐਡਜਸਟਮੈਂਟਾਂ ਆਈਆਂ, ਗੱਲਬਾਤ ਚੱਲਦੀ ਰਹੀ, ਅਤੇ ਕਈ ਲੋਕ ਉਹਨਾਂ ਦੇ ਵਿੱਚ ਐਸੀ ਵੀ ਸੀਗੀਆਂ ਲੜਕੀਆਂ ਜਾਂ ਮਤਲਬ ਕਿ ਲੇਡੀਜ਼ ਜਿਹੜੇ ਸਿਰਫ ਆਪਦਾ ਇੰਜੋਏ ਕਰਨ ਲਈ ਫੋਨ ਕਰਦੀਆਂ ਸੀ, ਕਈ ਮੈਨੂੰ ਗਾਈਡ ਕਰਦੇ ਸੀ, ਇੱਕ ਐਸੀ ਲੇਡੀ ਵੀ ਸੀ ਜਿਹੜੀ ਗੁਰਸਿੱਖ, ਉਹਨੇ ਮੈਨੂੰ ਗਾਈਡ ਵੀ ਕੀਤਾ ਵੀ ਫੈਸਲਾ ਕਰਨ ਤੋਂ ਪਹਿਲਾਂ ਤੁਸੀਂ ਉਹ, ਮੈਂ ਨਿਤਨੇਮੀ ਬੰਦਾ, ਸਵੇਰੇ ਉੱਠ ਕੇ ਮੈਂ 4 ਵਜੇ ਉੱਠਦਾ ਡੇਲੀ, ਮੇਰੇ ਅੰਦਰ ਪੂਜਾ ਰੂਮ ਬਣਾਇਆ, ਮੈਂ ਉੱਥੋਂ ਓਟ ਆਸਰਾ ਲੈ ਕੇ ਸਾਰੇ ਫੈਸਲੇ ਲੈਣਾ, ਅਤੇ ਬਾਹਰ ਕੀ ਹੋਣਾ ਉਹ ਤਾਂ ਬਾਅਦ ਦੀ ਗੱਲ ਹੈ, ਅਤੇ ਉਹ ਮੈਂ ਸਾਰਾ ਕੀਤਾ। ਅੱਛਾ, ਅਖੀਰ 'ਤੇ ਮੈਂ ਚਾਹੁੰਦਾ ਵੀ ਜੋ ਲੋਕ ਚਰਚਾ ਜਿਹੜੀ ਨੈਗੇਟਿਵ ਹੋ ਰਹੀ ਆ, ਉਹਨਾਂ ਖੈਰ ਤੁਹਾਡੀਆਂ ਮਜਬੂਰੀਆਂ ਨੇ ਤੁਹਾਡਾ ਫੈਸਲਾ, ਤੇ ਜਿਹੜੀ ਨੈਗੇਟਿਵ ਚਰਚਾ ਹੋ ਰਹੀ ਆ, ਉਹਨਾਂ ਲੋਕਾਂ ਨੂੰ ਤੁਸੀਂ ਕੀ ਇੱਕ ਗੱਲ ਕਹਿਣੀ ਚਾਹੋਗੇ? ਦੇਖੋ, ਇਹ ਉਹਨਾਂ ਦੇ ਮਨ ਦੀ ਸੰਤੁਸ਼ਟੀ ਹੈ, ਜਿਹੋ ਜਿਹਾ ਉਹਨਾਂ ਦੇ ਮਨ ਦੇ ਅੰਦਰ ਭਾਵਨਾਵਾਂ ਨੇ ਉਹੋ ਜਿਹੀਆਂ ਹੁੰਦੀਆਂ। ਸਮਾਜ ਤਾਂ ਐਸਾ, ਭੈਣ ਭਰਾ ਤੁਰੇ ਜਾਂਦੇ ਆ ਦੋਨੇ, ਉਹਨਾਂ ਨੂੰ ਪਤਾ ਹੈ ਨਹੀਂ ਕੌਣ ਹੈ, ਉਹ ਉਹਨਾਂ ਨੂੰ ਕਈ ਵਾਰ ਇਸ ਦੇ ਕਮੈਂਟ ਵੀ ਕਰ ਦਿੰਦੇ ਆ, ਅਤੇ ਇਹ ਵੀ ਕਹਿੰਦੇ ਆਸ਼ਕ ਜਾ ਰਹੇ ਆ, ਅਤੇ ਹੁੰਦੇ ਉਹ ਭੈਣ ਭਰਾ, ਅਤੇ ਮੇਰੇ ਲਈ ਕਹਿਣਾ ਕੋਈ ਖਾਸ ਗੱਲ ਨਹੀਂ, ਮੈਨੂੰ ਇਹਦੀ ਕੋਈ ਟੈਨਸ਼ਨ ਨਹੀਂ, ਠੀਕ ਹੈ ਨਾ, ਸਮਾਜ ਹੈ, ਸਮਾਜ ਦੇ ਬਾਰੇ ਕੀ ਕਹਿ ਸਕਦੇ, ਠੀਕ ਹੈ ਨਾ। ਸ਼ੁਕਰੀਆ ਬਾਈ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੀ ਆਪਣਾ ਪੱਖ ਇਹਨਾਂ ਲਈ ਕਲੀਅਰ ਕੀਤਾ। ਨਿਰਮਲ ਸਿੰਘ ਨਿੰਮਾ, ਜਿਨ੍ਹਾਂ ਦੀ ਪਿਛਲੇ ਦਿਨਾਂ ਤੋਂ ਚਰਚਾ ਹੋ ਰਹੀ ਸੀ, ਉਹਨਾਂ ਦੱਸਿਆ ਕਿ ਇਹ ਉਹਨਾਂ ਦਾ ਕੋਈ ਸ਼ੌਕ ਨਹੀਂ ਸੀ ਇਹ ਰਿਸ਼ਤਾ, ਇੱਕ ਉਹਨਾਂ ਦੀ ਮਜਬੂਰੀ ਆ, ਅਤੇ ਉਹਨਾਂ ਨੇ ਆਪਣਾ ਜ਼ਿੰਦਗੀ ਹੈ ਜਿਹੜੀ ਰਹਿੰਦੀ ਉਹ ਸਹੀ ਲੰਘਾ ਸੌਖੀ ਲੰਘਾਉਣੀ ਚਾਹੁੰਦੇ ਨੇ। ਆਪਣੇ ਸਹਿਯੋਗੀ ਵਿਸ਼ਾਲ ਦੇ ਨਾਲ ਮੈਂ ਗਗਨਦੀਪ ਰਟੋਲ, ਅੱਖਰ ਦੇ ਲਈ।